ਹਾਂਜੀ, ਕੁਝ ਨਵਾਂ ਜਿਹਾ ਦਿਖਾਉਂਦੇ ਹਾਂ ਤੁਹਾਨੂੰ ਅੱਜ ਹਿਮਾਚਲ ਦੇ ਘਰ, ਉਹਨਾਂ ਦੀਆਂ ਰਹਿਣ ਸਹਿਣ ਆ। ਇੱਕ ਚੀਜ਼ ਦੇਖੀ ਮੈਂ ਇੱਥੇ, ਆ ਮਾੜਾ ਮੋਟੀ ਇਹਨਾਂ ਨੇ ਘਰਾਂ 'ਚ ਖੇਤੀ ਕਰਕੇ ਇਹਨਾਂ ਨੂੰ ਹਰਿਆਲੀ ਭਰਿਆ ਪੂਰਾ ਬਣਾਇਆ ਹੁੰਦਾ। ਘਰ ਦੇਖੋ ਬੰਦ ਪਿਆ, ਖੈਰ ਵਿਹੜਾ, ਔਰ ਇੱਦਾਂ ਦੇ ਘਰ ਸੋਹਣੇ ਲੱਗਦੇ ਹੈ ਨਾ। ਅਤੇ ਇਹ ਆ ਪੁਰਾਣੇ ਘਰ, ਹੁਣ ਤਾਂ ਅੱਜ ਕੱਲ੍ਹ ਲੈਂਟਰ ਲੁੰਟਰ ਪੈ ਚੁੱਕੇ ਹੈਗੇ। ਇਹ ਆ ਪੁਰਾਣੀਆਂ ਟੀਨਾਂ ਛੱਤ, ਵੈਸੇ ਹੀ ਚੱਕੀਆਂ ਜਾਂਦੀਆਂ ਇਹ ਦੇਖੋ, ਉੱਦਾਂ ਹੀ ਰੱਖੀਆਂ ਹੋਈਆਂ, ਇਹ ਗਿਰਦੀਆਂ ਨਹੀਂ, ਚਾਹੇ ਕਿੰਨੇ ਸਾਲ ਹੀ ਹੋ ਗਏ ਇਹਨਾਂ ਨੂੰ ਵੀ। ਅਤੇ ਇਹ ਪੁਰਾਣੀਆਂ ਛੱਤਾਂ ਘਰ ਦੀਆਂ। ਅਤੇ ਜੇ ਸੋਚਿਆ ਪਸ਼ੂ ਇੱਥੇ ਵੀ ਰੱਖੇ ਹੋਏ ਹਿਮਾਚਲ 'ਚ ਇਹਨਾਂ ਨੇ, ਪਿੰਡਾਂ ਵਿੱਚ ਤਾਂ ਰੱਖੇ ਹੀ ਹੁੰਦੇ ਆ। ਦੇਖ ਰਹੀ ਹੈ ਮੇਰੀ ਵੀਡੀਓ ਬਣਾਓ, ਕਹਿੰਦੇ ਅੰਦਰ ਨੂੰ ਕਮਰਾ ਇਹਨਾਂ ਦਾ, ਨੰਬਰ ਲੱਗੇ ਹੋਏ ਤੇ। ਨਵੇਂ ਘਰ ਸਬਜ਼ੀਆਂ ਸਾਡੇ ਬੈਠ ਕੇ ਕਰਾਉਂਦੇ ਵੱਡਾ ਹਵਨ ਹੁੰਦਾ ਏ, ਵੱਡਾ ਭੋਜ ਆ ਕਾਕੇ ਦਾ ਨਿੱਕਾ ਜਿਹਾ। ਹੈਲੋ, ਇਹਦਾ ਸੀ ਮੁੰਡਨ ਕੀਤਾ। ਹਾਂਜੀ ਹਾਂਜੀ, ਬਾਬਾ ਸ਼ਕਲ ਇਹ ਫਰੈਂਡ ਦਾ, ਇਸੇ ਦਾ, ਇਹਦੇ ਰੋਟੀ ਦਾ ਪ੍ਰੋਗਰਾਮ ਸਾਰਾ। ਚਲੋ ਵਰਤਾ ਰਹੇ ਅੱਗੇ।